अस्सलामुअलैकुम दोस्तों, उम्मीद करता हूँ कि आप सब खैरियत से होंगे। आज ही शाम अपडेट तो मंडी के आने के, लेकिन कैमरे को कुछ इशू बन गए जिसकी वजह से आज कोई टॉपिक वाली वीडियो बनाएंगे इंफॉर्मेटिव, तो अब्बा जी से पूछेंगे। तो अस्सलाम वालेकुम अब्बा जी। वालेकुम सलाम जी। तो अब्बा जी, आज तो मंडी थी, तो जानवर वगैरह खरीदे कुछ? हाँ, लिया बकरी एक लिया। सही, नागरी सही, बड़ी चंगी पॉइंट आंदी बकरी है, यानी कि भी दूध वाली। सही है। तो आज ही वीडियो बनानी थी मंडी अपडेट की, लेकिन कैमरे को इशू आ गया जिसकी वजह से ना बना सके। तो आज आप कुछ बकरे बारे दसना है। आम जरा नॉर्म बंदा है ना। हाँ। एक सारे पहले तो एफर किया थोड़े को एक सवाल है कि बच्चे आ गए ने 50 बकरियां सोई। हाँ। तो एक बच्चा ही एंड ते रखना होता ब्रीडर। हाँ जी। तो बच्चा एक तो यह दसो कि आम बच्चा निके होंगे कुछ होर होंगे, बड़े होंगे कुछ होर बन जाता है। वो की मिसाल यानी कि कैवें तो बन जाता, बाद पता होंगे कि एवं तो इन्हें बनना होंगे? सब तो पहले तो यह होंगे भी जो बकरी है ना जी, बच्चों तो शुरू करना वा। हाँ जी। 50 बच्चों उन्होंने बंद कर ना, वो जो है ना 50 बच्चे रखने होंगे। हाँ जी। 50 बच्चों के बच्चों तुम्हें ना तेरे बकरियां सू पी, बकरे चंगे का वा, माँ चंगी का बच्चा, वो तो ब्रीडर चंगा छड़िया वे। हाँ जी। वो वेखो भी तेरे जो जरा बच्चे ने 25 बकरे ने, बाकी पठा तो है बच्चे। हाँ जी। उन्होंने बच्चों तुम ये निगाह मारी वो भी मेरे 10 बकरे बहुत चंगे है। हाँ जी। 10 बकरे बहुत चंगे जिन्होंने अपने पॉइंट मन दे जी। सही। उन्होंने बच्चों कन्न नक् नाल चौड़ा। हाँ जी। माँ चंगी दा। सही। ते दो नाल दा। हाँ जी। तिना नाल दा बच्चा रखो। सही। ते लम्मा होवे। हाँ जी। उन्हें वेख के अकल फिक्र रख लो गे इंशाल्लाह अल्लाह दे हुक्म ना। हाँ जी। वो जे ब्रीडर ते अखा वाला बंदा ते वैसे उन्होंने वेख लेंदा, एक बंदे नहीं पता लगता। हाँ जी। गोडा माड़ा गुच्चा हो बच्चे का। अच्छा जी। पावा सीधा हो। सही। चलो होनी चाहिए नॉर्मली किस हिसाब न चंगा हो चीज होनी चाहिए सब तो पहला तो ना लत्तां थोड़ियां पाँव देखना उच्चे होन मुठे छुठे बैठे ना हो। अच्छा जी। यानी कि जरा मंडियों शंडियों लैना वा आम बग बंदे ने। हाँ जी। ते गोडा उच्चा होवे। अच्छा। ते मोटा होवे पावा लत्त। हाँ जी। ते थोड़ा पेटी तो लम्मा होवे थोड़ा जिहा। अच्छा। लम्मा होवे। हाँ जी। ते वजूद भी बकरे दा सीना होवे बकरे दा। अच्छा जी। ते गर्दन होवे थोड़ी लंबाई वाली, बाज बकरे दी गर्दन छोटी हुंदी आ। सही। बकरे पिठे कईआं दे पिछे ज्यादा हुंदे ने। अच्छा जी। ते असीं ते छड्डदे हुंदे सीगे ਬਈ ਨਾਲ ਚੌੜਾ ਹੋਵੇ ਬੱਕਰੇ ਦਾ। ਸਹੀ। ਨਾਲ ਚੌੜਾ ਹੋਵੇ, ਛੱਲਾ ਮੋਟਾ ਹੋਵੇ। ਸਹੀ। ਤੇ ਬੱਕਰੇ ਦੀ ਪੂਛ ਲੈ ਪਿਛਾ ਸੱਟ ਕੇ ਰੱਖੇ ਬੱਕਰਾ। ਸਹੀ। ਉਹਦੀ ਯਾਨੀ ਕਈ ਕੁਆੜੀਆਂ ਪੱਟ ਚੰਗੇ ਹੋਣ ਬੱਕਰੇ ਦੇ ਵੇਖਣੇ ਪੈਂਦੇ ਨੇ। ਸਹੀ। ਯਾਨੀ ਕਿ ਪੱਟਾਂ ਦੀ ਜੋੜੀ ਮਗਲੀ ਵੀ ਸਹੀ ਆ, ਅਗਲੀ ਵੀ ਸਹੀ ਆ। ਬਾਜ ਬੱਕਰਿਆਂ ਦੀਆਂ ਯਾਨੀ ਕਿ ਹੁੰਦੀਆਂ ਨੇ ਅਗਲੀਆਂ ਲੱਤਾਂ ਛੋਟੀਆਂ ਹੁੰਦੀਆਂ, ਮਗਰੋਂ ਉੱਚਾ ਹੁੰਦਾ ਵਾ ਉਹ, ਫਿਰ ਅਲੈਦਾ ਅਲੈਦਾ ਵਾ। ਸਹੀ। ਯਾਨੀ ਕਿ ਪੱਧਰਾ ਬੱਕਰਾ ਰੱਖ ਛੱਡਣਾ ਚਾਹੀਦਾ। ਸਹੀ। ਉਹਦੇ ਬੱਚੇ ਆਉਣੇ ਨੇ, ਉਹਦੀ ਤੁਹਾਨੂੰ ਵਰਾਇਟੀ ਛੁੱਟਣੀ ਬੱਕਰਿਆਂ ਦੇ ਬੱਚਿਆਂ ਦੇ। ਹਾਂਜੀ। ਵੀ ਜਿਵੇਂ ਤੂੰ ਛੱਡਣਾ ਵਾ। ਹਾਂਜੀ। ਅਤੇ ਜ਼ਿਆਦਾ ਬਰੀਕ ਅਸੀਂ ਤਾਂ ਬਰੀਕ ਛੱਡਦੇ ਸਾਂ। ਸਹੀ। ਹੁਣ ਮਾਸ਼ਾਅੱਲਾ ਥੋੜ੍ਹਾ ਜਿਹਾ ਲੂਈ ਮੋਟੀ ਵਾਲਾ ਬੱਕਰਾ ਜਿਹੜਾ ਨਾ ਚੰਗਾ ਲੰਮਾ ਸੋ ਜਾਂਦਾ। ਸਹੀ ਹੈ। ਬਰੀਕ ਵਾਲਾ ਦੇ ਹੁੰਦਾ ਸਾਡੇ ਹੁੰਦੇ ਲੰਮੇ ਬੱਕਰੇ, ਬੱਕਰੀ ਵੀ ਲੰਮੀ ਬੱਚਾ ਵੀ ਲੰਮਾ। ਕਦ ਕਦ ਦੇ ਬੱਕਰਿਆਂ ਦੇ ਬਹੁਤ ਹੁੰਦੇ, ਉੱਡੇ ਕਦ ਹੀ ਨਹੀਂ ਹੈਗੇ। ਅੱਛਾ ਜੀ। ਬੜੇ ਬੜੇ ਕਦ ਹੁੰਦੇ ਹਨ ਪਠਾਂ ਦੇ। ਸਹੀ। ਉਹ ਹਾਂਜੀ ਅੱਬਾ ਜੀ, ਇੱਕ ਹੋਰ ਸਵਾਲ ਸੀ ਕਿ ਬੱਕਰਾ ਅਸਲ ਸੁੰਦਾ ਕਿਦੋਂ ਜਾ ਕੇ? ਬੱਕਰਾ ਅਸਲ ਤਾਂ ਸੁੰਦਾ ਵਾ ਜਾ ਕੇ ਜਿਹੜਾ ਪੱਕੇ ਬੱਕਰੇ ਹੋਣੇ ਜਦੋਂ। ਅੱਛਾ। ਮਤਲਬ ਜੋ 8 ਦੰਦ ਕੱਢ ਜਾਂਦੇ ਆ। ਸਹੀ। ਉਸ ਤੋਂ ਪਿਛਾਂ ਫਿਰ ਬੱਕਰਿਆਂ ਦੇ ਬੱਚੇ ਚੰਗੇ ਨਿਕਲਦੇ ਆ। ਅੱਛਾ ਜੀ। ਹਾਂਜੀ। ਅੱਛਾ, ਯਾਨੀ ਕਹਿਣ ਦਾ ਮਤਲਬ ਹੈ ਕਿ ਅਗਾਂਹ ਜਦੋਂ ਖੀਰਾ ਬੱਚਾ ਵੀ ਨਾ ਛੱਡੋ, ਦੋਂਦਾ ਵੀ ਨਾ ਛੱਡੋ, ਚੌਗਾ ਵੀ ਨਾ ਛੱਡੋ। ਅੱਛਾ। ਚੌਗ ਦੇ ਉੱਤੇ ਤਾਂ ਵੈਸੇ ਛੱਡਣੇ ਪੈਂਦੇ ਆ। ਸਹੀ। ਲੋਕਾਂ ਨੇ ਬਣਾਇਆ ਜੀ ਚੌਗਾ ਖੀਰਾ ਲੈਣਾ, ਖੀਰਾ ਲੈਣਾ, ਦੋਂਦਾ ਲੈਣਾ। ਹਾਂਜੀ। ਬੱਕਰਾ ਵੱਡਾ ਵੀ ਹੋਵੇ ਪਰ ਬੱਕਰੇ ਦੇ ਪਹਿਲੇ ਉਹ ਤੋਂ ਪਤਾ ਹੁੰਦਾ ਕਬੀਲੇ ਚੰਗੇ ਦਾ, ਕੰਮ ਚੰਗੇ ਦਾ, ਇਹਦੇ ਹੱਡ ਚੰਗੇ ਨੇ, ਕੱਦ ਵੀ ਉਹ ਪਿੱਛੋਂ ਚੰਗਾ ਕੱਢ ਜਾਂਦਾ। ਸਹੀ ਹੈ। ਯਾਨੀ ਇਹ ਵੀ ਹੈ ਕਿ ਬੱਕਰਾ ਅਗਾਂ ਜਾ ਕੇ ਮੋਟਾ ਬੱਚਾ ਵੀ ਬਹੁਤ, ਜਦੋਂ ਬੱਚਾ ਮੋਟਾ ਉਦੋਂ ਹੀ ਪੈਂਦਾ, ਬੱਚਾ ਸੱਬਲ ਵੀ ਉਦੋਂ ਨਿਕਲਦਾ ਜਦੋਂ ਬੱਕਰੇ ਬੁਢਾਪੇ 'ਚ ਆ ਜਾਂਦੇ। ਸਹੀ ਹੈ। ਹਾਂਜੀ। ਤੁਹਾਡੇ ਇੱਕ ਤੁਹਾਡੇ ਕੋਲ ਕਿਤਨੀ ਕੁ ਦੇਰ ਤੱਕ ਬੱਕਰੇ ਰਹੇ ਜ਼ਿਆਦਾ? ਸਾਡੇ ਕੋਲ ਤਾਂ ਮਾਸ਼ਾਅੱਲਾ ਬੱਕਰੇ ਰਹੇ ਨੇ, ਮੇਰਾ ਖਿਆਲ ਕੋਈ 15-15, 20-20 ਝੋਲੀਆਂ ਲਈਆਂ ਬੱਕਰਿਆਂ ਦੀਆਂ। ਮਾਸ਼ਾਅੱਲਾ। ਯਾਰ ਬੱਕਰੇ ਦਾ ਤਾਂ ਮੁੱਲ ਹੀ ਕੋਈ ਨਹੀਂ ਹੁੰਦਾ। ਸਹੀ। ਵੀ ਬੱਕਰੇ ਦਾ ਮੁੱਲ ਇਹ ਨਹੀਂ ਹੁੰਦਾ ਵੀ ਹੁਣ ਮਾਸ਼ਾਅੱਲਾ ਅੱਲਾ ਤਾ ਪਾਕ ਤੰਦਰੁਸਤ ਦੇ ਇਹ ਬੱਕਰੇ ਰੁਸਤਾ ਵਾ। ਹਾਂਜੀ। ਜਕੂਤ ਆ। ਹਾਂਜੀ। ਬੱਕਰਾ ਕਾਲਾ ਵਾ। ਹਾਂਜੀ। ਹੋਰ ਬੱਕਰੇ ਕਾਫੀ ਦਿੱਲੀ ਵਾਲਾ ਵਾ। ਸਹੀ। ਹੋਰ ਬੱਕਰੇ ਮੈਂ 2-4 ਵੇਖੇ ਨੇ, ਕਾਲੀ ਮਲਕ ਵਾਲਾ ਵਾ। ਹਾਂਜੀ। ਲਿਆਸ ਗੁੱਜਰ ਵਾਲਾ ਬੱਕਰਾ। ਹਾਂਜੀ। ਇਹ ਬੱਕਰਿਆਂ ਦੇ ਬੱਚੇ ਇੰਜ ਹੀ ਪਿਛਾਂ ਜਾ ਕੇ ਹੁਣ ਬਣਨੇ ਆ। ਸਹੀ। ਇਹਨਾਂ ਦਾ ਮੁੱਲ ਕੀ ਕੁਛ ਵੀ ਨਹੀਂ ਗਾ ਯਾਰ, ਉੱਧਰੋਂ ਵੀ ਤੇ ਇੱਕ ਬੱਕਰੇ
ਇੱਕ ਬੱਕਰੇ ਨੇ 100 ਬੱਕਰੀ ਸਾਲ ਦੀ ਲਾ ਲਓ ਚਲੋ 25 ਤਾਂ ਲਾਉਂਦਾ ਹੀ ਹੈ ਨਾ 30 ਵੀ ਲਾਉਂਦਾ 40 ਵੀ ਲਾਉਂਦਾ ਵਾ ਸਹੀ 100 ਬੱਕਰੀ ਲਵੇ ਸਾਈਂ ਮਗਰ ਖੁਰਾਕ ਦਿੰਦਾ ਰਵੇ ਤੇ 100 ਬੱਕਰੀ ਦਾ ਬੱਚਾ ਪਾਲਿਆ ਹੋਵੇ ਤੇ ਯਾਰ ਕੋਈ ਬੱਕਰੇ ਦਾ ਮਹਿੰਗ ਨਹੀਂ ਹੁੰਦਾ ਫਿਰ ਜਿੰਨੀ ਤੈਨੂੰ ਬੁਢਾਪਾ ਪਛਾਉਣਾ ਉਹਦਾ ਤੇ ਉਹਨੇ ਤੈਨੂੰ ਕਿੰਨੀਆਂ ਝੋਲੀਆਂ ਬੰਦਾ ਲੈ ਲੈਂਦਾ ਜ਼ਿੰਦਗੀ ਹੋਵੇ ਤਾਂ ਮੌਤ ਦਾ ਕੀ ਮੌਤ ਭਾਵੇਂ ਕਿਸੇ ਸਾਨੂੰ ਮੁੱਕ ਜਾਣਾ ਤੁਰ ਸਾਰਿਆਂ ਜਾਣਾ ਵਾ ਤੇ ਬਾਕੀ ਇਹ ਵੀ ਜ਼ਿੰਦਗੀ ਦੇ ਨਾਲ ਸਭ ਕੁਛ ਹੁੰਦਾ ਵਾ ਜਿੰਨੀ ਦੇਰ ਜ਼ਿੰਦਗੀ ਆ ਉਨੀ ਦੇਰ ਮਾਸ਼ਾਅੱਲਾ ਬੱਕਰੇ ਕਦੇ ਬੁੱਢੇ ਨਹੀਂ ਹੁੰਦੇ ਨਾ ਬੱਕਰੀ ਬੁੱਢੀ ਹੁੰਦੀ ਆ ਖੁਰਾਕ ਦੇ ਸਿਰ ਤੇ ਖੁਰਾਕ ਮਾਲਕ ਪਾਈ ਰੱਖੇ ਨਹੀਂ ਤੇ ਪਹਿਲਾਂ ਪੱਠਾਂ ਲਮਕ ਜਾਂਦੀਆਂ ਨੇ ਤੋ ਤੁਹਾਡੇ ਕੋਲ ਬਾਬਾ ਜੀ ਪਹਿਲੇ ਬੱਕਰੇ ਰਹੇ ਨੇ ਜ਼ਿਆਦਾ ਤੋਂ ਜ਼ਿਆਦਾ ਕਿੰਨੀ ਕੁ ਉਮਰ ਦੇ ਬੱਕਰੇ ਕਿੰਨੇ ਕੁ ਸਾਲ ਰਹੇ ਨੇ ਕਿ ਬੱਕਰਾ ਮੇਰੇ ਕੋਲ ਇੰਨੇ ਇੰਨੇ ਸਾਲ ਦੇ ਆ ਕੋਈ ਯਾਰ ਸਾਡੇ ਕੋਲ ਤਾਂ ਜਦੋਂ ਪਹਿਲਾਂ ਬੱਕਰਾ ਰੱਖਿਆ ਹਾਂਜੀ ਬੱਕਰਾ ਜਦੋਂ ਹੁੰਦਾ ਗਿਆ ਜਦੋਂ ਦੇਖਿਆ ਨਾ ਸਾਡੇ ਤੇ ਰਿਵਾਜ਼ ਸੀ ਜ਼ਿਆਦਾ ਵੀ ਇੱਕ ਪੱਲੇ ਬੱਕਰਾ ਉਹਲੇ ਕਰ ਦੇਣਾ ਉਹਦੀਆਂ ਧੀਆਂ ਵਿੱਚ ਜੰਮ ਪੈਂਦੀਆਂ ਸੀ ਅੱਗੋਂ ਤਾਂ ਪੁੱਤਰ ਹੋ ਜਾਂਦੇ ਸੀ ਨਾਲ ਪੁੱਤਰ ਸੀ ਇੱਕ ਅੱਧਾ ਹੀ ਰੱਖਣਾ ਹੁੰਦਾ ਜਦੋਂ ਦੇਖਿਆ ਨਾ ਵੀ ਮਗਰੋਂ ਵੱਡਾ ਪੁੱਤਰ ਜੰਮ ਪਿਆ ਤਾਂ ਚੰਗਾ ਤੇ ਉਹ ਜਦੋਂ ਹੋ ਗਿਆ ਨਾ ਮਾੜਾ ਵਾਹਵਾ ਤੇ ਉਹਨੂੰ ਅਸੀਂ ਤਾਂ ਵੇਚ ਦੇਣਾ ਕਿਉਂਕਿ ਉਹਦੀਆਂ ਭੈਣਾਂ ਵੀ ਲੱਗਦੀਆਂ ਵੱਡੇ ਬੱਕਰੇ ਦੀਆਂ ਵਿੱਚ ਤੇ ਉਹਦੀਆਂ ਧੀਆਂ ਵੀ ਲੱਗਦੀਆਂ ਵਿੱਚ ਉਹਨੂੰ ਫਿਰ ਅੱਗੇ ਸਾਈਡ ਤੇ ਕਰ ਦੇਣਾ ਜੋ ਖਾਸ ਬੱਕਰੀਆਂ ਲਵਾਉਣੀਆਂ ਤੇ ਉਹ ਲਵਾਉਣੀਆਂ ਨਹੀਂ ਤੇ ਉਹ ਕਿਸੇ ਯਾਰ ਦੋਸਤ ਨੂੰ ਦੇ ਦੇਣਾ ਉਹ ਅੱਗੇ ਆਪਣੀ ਨਸਲ ਚੇਂਜ ਕਰੇ ਤੇ ਅਸੀਂ ਫਿਰ ਮਗਲਾ ਬੱਕਰਾ ਥੋੜਾ ਛੱਡਣ ਲੱਗ ਪਈਦਾ ਸੀਗਾ ਜਦੋਂ ਉਹ ਹੋ ਗਿਆ ਦੇਖਿਆ ਵੀ ਉਹਦੀ ਕੋਈ ਲਹਿਦਾ ਮਾਵਾ ਚੋਂ ਆ ਤੇ ਉਹਦਾ ਤੇ ਅਸੀਂ ਵੀ ਛੱਡਦੇ ਹੁੰਦੇ ਸੀਗੇ ਤੇ ਬਾਕੀ ਇਹ ਉਹ ਨਾ ਵੱਡਾ ਬੱਕਰਾ ਸੁਣਦਾ ਉਹਦਾ ਹੀ ਮੇਰੇ ਹੁਣ ਮੈਂ ਸਾਡੇ ਕੋਲ ਬੱਕਰਾ ਗਿਆ ਅਗਲੇ ਬੰਦੇ ਕੋਲ ਅਗਲੇ ਕੋਲ ਅੱਗੇ ਲੱਗਿਆ ਅਸੀਂ ਫਿਰ ਜੋ ਕੋਈ ਬੱਕਰੀਆਂ ਵੱਡੀਆਂ ਵਿੱਚ ਬੋਲੀਆਂ ਫਿਰ ਜਾ ਕੇ ਉਹਨਾਂ ਕੋਲ ਲਵਾ ਵੀ ਲਈਦੀ ਸੀ ਇੱਕ ਦੂਸਰੇ ਫੜ ਕੇ ਅੱਜ ਕੱਲ੍ਹ ਇਹ ਵੀ ਲੋਕਾਂ ਗੱਲ ਹੁੰਦੀ ਹੈ ਕਿ ਇੱਕ ਬੱਕਰਾ ਹੁੰਦਾ ਅਗਾਂਹ ਹੁੰਦੇ ਬੱਕਰੇ ਬਰੀਡਰ ਸਮਝੋ ਵੱਡੇ ਵੇਟਰ ਬਣਦੇ ਨੇ ਇੱਕ ਹੁੰਦਾ ਬੱਕਰਾ ਹੁੰਦੀਆਂ ਪੱਠਾਂ ਚੰਗੀਆਂ ਬਣਦੀਆਂ ਇਹ ਵੀ ਹੁੰਦਾ ਹੀ ਐਵੇਂ ਲੋਕਾਂ ਨੂੰ ਕਹਿਣਾ ਬਣਾਇਆ ਹੋਇਆ ਕਿ ਵੀ ਵੱਡੇ ਬਰੀਡਰ ਯਾਰ ਅਸਲ ਮੇਨ ਅਕਲ ਤੇ ਫਿਕਰ ਨਾਲ ਬੰਦਾ ਵੇਖਿਆ ਹੋਵੇ ਨਾ ਬੱਕਰੀ ਚੰਗੀ ਦਾ ਲੰਬਾਈ ਵਾਲੀ ਦਾ ਬੱਕਰਾ ਛੱਡਿਆ ਹੋਵੇ ਸਹੀ ਆਪੇ ਵੇਟਰ ਮੈਨੂੰ ਇਹ ਦੱਸ ਵੀ ਵੇਟਰ ਕੀ ਕਰੂਗਾ ਬੱਚਾ ਸਬਲ ਹੋ ਗਿਆ ਹਾਂਜੀ ਤੋ ਖੁਰਾਕ ਹੀ ਨਹੀਂ ਪਾਉਣੀ ਤੋ ਇਹਨਾਂ ਖੁਰਾਕਾਂ ਪਾਉਣੀਆਂ ਸੌਖੀਆਂ ਨੇ ਬਈ ਇਹਨਾਂ ਦੇ ਲੋਕ ਹੁਣ ਸਾਡੇ ਜਿੰਨੇ ਆਵਾਮ ਨੇ ਕੱਦ ਘਟਾਉਣ ਦੇ ਪਹਿਲੇ ਦੁੱਧ ਮੱਝਾਂ ਦੇ ਪੀਂਦੇ ਪਹਿਲਾਂ ਤੋੜ ਹੀ ਬੰਦੇ ਬੱਕਰਿਆਂ ਦੇ ਜਿੰਨੇ ਬੱਕਰੇ ਠਾਣ ਕਰਕੇ ਮੱਝਾਂ ਦੁੱਧ ਪਿਆਉਂਦੇ ਨੇ ਬੱਕਰਾ ਕੱਦ ਘਟਾ ਲੈਂਦੇ ਦੋਂਦੇ ਦਾ ਇੱਥੇ ਲਿਆ ਕੇ ਜਦੋਂ ਇੱਥੇ ਕੱਢਣਾ ਉਹਨੇ ਉੱਥੇ ਦੋਂਦਾ ਚੋਗਾ ਉਹ ਚੋਗ ਦੇ ਆ ਕੇ ਉਹਨੇ ਖਿਲਰਨਾ ਉੱਥੇ ਵੇਟਰ ਬੱਕਰੇ ਨਜ਼ਰ ਆਉਣ ਲੱਗ ਪੈਂਦੇ ਜਦੋਂ ਨਿੱਤਰਦਾ ਬੱਕਰਾ ਤੇ ਉਹ ਪਤਾ ਲੱਗ ਜਾਂਦਾ ਨਿੱਤਰਦਾ ਤੇ ਛੋਟਾ ਹੁੰਦਾ ਹੀ ਆ ਮੰਗਣ ਲੱਗ ਪੈਂਦੇ ਤੇ ਵੇਟਰ ਬੱਕਰੇ ਬੰਦੇ ਲੋਕ ਕਿਉਂ ਨੀ ਮੰਗਦੇ ਆਪਣਾ ਬੱਚਾ ਉਹ ਵੱਡਾ ਹੀ ਲੈਂਦੇ ਉਹਨੂੰ ਪਤਾ ਵੱਡਾ ਫਰੇਮ ਬਣ ਗਿਆ ਉਦੋਂ ਲਵੋ ਉਹਨੂੰ ਮਸ਼ੀਨ ਫਰਾਓ ਜਾ ਕੇ ਵੇਟ ਉਹਦੇ ਪੇਟ 'ਚ ਪਾ ਲਓ ਚਲੇ ਜੀ ਵੀਡੀਓ ਐਂਡ ਕਰਦੇ ਹੋਰ ਵੀ ਮੁਖਤਲਿਫ ਸਵਾਲ ਕਰਦੇ ਰਹੇਗੇ ਇਨਸ਼ਾਅੱਲਾ ਕਮੈਂਟ ਕਰਦੇ ਰਹਿਣਾ ਆਪ ਜੀ ਤੋ ਜੋ ਕਰੇਗਾ ਵੈਸਾ ਹੀ ਅਗਲੇ ਦਿਨ ਉਸ ਟੋਪਿਕ ਪਰ ਵੀਡੀਓ ਬਣਾਏਗੇ ਤੋ ਵੀਡੀਓ ਐਂਡ ਕਰਦੇ ਹਾਂ ਜੀ ਹਾਂਜੀ ਹਾਂ ਬੱਕਰਾ ਸੁਣਦਾ ਹੁੰਦਾ ਵਾ ਜਿਸ ਟਾਈਮ ਬੱਕਰੀਆਂ ਬੱਕਰਾ ਪਿੱਛੇ ਜਾਵੇ ਅਸੀਂ ਉਹ ਨਾਰਮ ਜਿਹਾ ਛੱਡ ਦਈਦਾ ਤਾਂ ਇਹ ਕਦੀ ਪੱਠ ਦੀ ਸੂਪ ਹੋਵੇਗੀ ਪਹਿਲਣ ਦੀ ਵੀ ਕੀ ਕਰਦੀ ਆ ਚੱਡੀ ਨਾਲ ਹੋਵੇ ਗਾੜਵੀਂ ਤੇ ਥੋੜ੍ਹਾ ਥਣ ਬੋਬੀ ਮੋਟੀ ਹੋਵੇ ਗੋਠੇ ਵਾਂਗੂ ਮੋਟਾ ਹਾਂਜੀ।